नवजोत सिंह सिद्धू के घर अज भी समर्थक जिहड़े ने सवेर तो ही इस तरह डटे हुए ने। लगातार नवजोत सिंह सिद्धू के हक के विच नारेबाजी जिहड़ी आ ओ हो रही है ते मूँह जिहड़ा मिठा करवाया जा रहा है। नवजोत सिंह सिद्धू के घर जिहड़े उन्हां दे पीए ने जां बाकी जिहड़े सीनियर आगू ने ओह नवजोत सिंह सिद्धू के घर पहुंचे हुए ने। लगातार समर्थकों वल्लों मिठाइयां वंडियां जा रही ने। हालांकि जिहड़ी हरीश रावत अज जिहड़े ने कैप्टन अमरिंदर सिंह नाल मुलाकात करके गए सी उस तों बाद यह मन्या जा रहा है कि ऐलान किसी वेले भी हो सकता है। इस तों बाद समर्थकों के विच काफ़ी खुशी की जिहड़ी लहर है। कल भी समर्थक इस तरह ही पहुंचे सन, अज भी समर्थक जिहड़े ने उस तरह पहुंचे ने। पिछले तीन दिनों तो लगातार समर्थक इतने पहुँच रहे हैं तो असीं गलबात भी करांगे जिहड़े समर्थक ने इत्थे ते लगातार अमृतसर की होली सिटी जिथे नवजोत सिंह सिद्धू की रिहायश है कांग्रसी कौंसलर जिहड़े ने कांग्रसी कारकुन लगातार नारेबाजी कर रहे हैं। तो असीं करते हैं जिहड़े हरजोत सिंह सोढ़ी जिन्हां दा मूंह मिटा नवजोत सिंह सिद्धू दे जी सकत्तर ने तां सोढ़ी साहब कदों तक अनाउंसमेंट हो जाएगी? बस लेट हो रही है जी, तुहाडे सामने ही है जिस तरह तुहानूं प्रेस के थ्रू पता लग रहा है। पंजाब तो वख-वख शहरां तो लोग आए ने, लोग सिद्धू साहब नूं कितना प्यार करते ने तुसीं देख ही रहे ने। असीं आप वेट कर रहे हैं किसी वेले भी हो सकता अद्धे घंटे नूं हो जाए घंटे नूं हो जाए सारे काफ़ी थोड़ी देरी देरी होने करके कोई मायूसी थोड़ी बहुत ही हो रही कि दिन लगा कोई मायूसी नहीं है, सबर का फल मीठा होता है। बस सब वेट कर रहे ने सिद्धू साहब ना गल हुई की कह रहे ने कि कदों तक अनाउंसमेंट हो सकती है? बस किसी वेले भी हो जाएगी जी अनाउंसमेंट, सानू तुहाडे प्रेस थ्रू भी पता लग रहा है, हर पासे पता लग रहा है, बड़ी जल्दी अनाउंसमेंट। अमृतसर दे कांग्रेसी जां वर्करां दे विच किन्ना कु उत्साह है? बहुत सारे अमृतसर नहीं सारे पंजाब च बहुत खुश ने, लोग खुशी की लहर है। वो चाहते सी कि नवजोत सिंह सिद्धू जी आन कमान सामन ते बहुत खुशी है जी। सारे हलके दे विचों कांग्रेसी आ रहे ने के सारे जी सारे पंजाब चो आ रहे ने लोकी अलग अलग शहर चो। जे कल जे अनाउंसमेंट हो जांदी ते फिर स्वागत दा प्रोग्राम दी तैयारियां किवें जी? ओ जिस तरह भी बनेगा, जिस तरह भी एक बारी अनाउंसमेंट होंदी है फिर सर ना सिद्धू साहब ना गल होके जिस तरह भी प्रोग्राम बनेगा तुहानू इन्फॉर्म कर देंगे। जबरदस्त स्वागत होएगा जी। बिल्कुल बिल्कुल होएगा जी, लोग तो बड़ी देर दी वेट कर रहे ने और बहुत वेट कर रहे। अज भी सिद्धू साहब ने जिवें धुआंधार मीटिंगां कीतियां सारे आगूआं दे नाल, उस तों बाद मन्निया जा रहा सी कि अनाउंसमेंट हो सकदी है, तां अज होण दी संभावना खुशी जिहड़ी सांझी कर रहे ने। नवजोत सिंह सिद्धू दे करीबी साथी जिहड़े नाल ने सर की नाम है? मेरा नाम प्रदीप शर्मा जी। शर्मा जी की कहना चाहते हो? तीन दिन हो गए रोज वर्कर इसे तरह ही आते ने, थोड़े जी लेट हो गया, की कहना चाहते जी अनाउंसमेंट का? अद्धा अद्धा घंटा करते करते सवेर तो शाम। देखो जी सिद्धू साहब अज भी चंडीगढ़ गए, सब तो पहला सुनील जाखड़ जी के पंचकूले रिहायश के विखे गए, उस तो बाद 39 सैक्टर के विच गए। सिद्धू साहब का एक मकसद आ कि सारे नाल लैके चलना, सिद्धू साहब उस मकसद तहत सारे घर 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 जाके सारे नाल लैके तो गए। उदो हरीश रावत जी कैप्टन वाले भी गए। देखो जो तक है कि हाईकमान का फैसला जरा वो अटल वा ते साडे जी भारी उत्साह वा कि सिद्धू साहब का जो मर्जी ऐलान हो सकता वा। जी देरी हो रही कितने नाराजगी इतनी के एक जोटिया पार्टी नहीं नाराजगी होनी नहीं चाहिए जी, तो हाईकमान का फैसला वा जी, हर इच नाराजगी की सारी हाईकमान के अंडर काम करते हैं जी, इच नाराजगी तो बेवकूफी है जी, नाराजगी होगा कोई अमृतसर के ईस्ट हल्के काम करते कि उत्साह आ सिद्धू साहब के इस ऐलान के जी? बहुत ज्यादा उत्साह वा, ਤੁਸੀਂ ਦੇਖ ਹੀ ਰਹੇ ਜੇ ਕਿਸ ਤਰ੍ਹਾਂ ਲੋਕਾਂ ਦਾ ਉਮਰੇ ਪਏ, ਕਿਸ ਤਰ੍ਹਾਂ ਲੋਕ ਇੱਕ ਦੂਜੇ ਮੂੰਹ ਮਿੱਠਾ ਕਰਾ ਰਹੇ। ਸਿੱਧੂ ਸਾਹਿਬ ਜਿੰਨੇ ਲੋਕ 2.5 ਸਾਲਾਂ ਤੋਂ ਵੇਟ ਕਰ ਰਹੇ ਸੀਗੇ, 2.5 ਸਾਲ ਹੋ ਗਏ ਸੀ ਲੋਕ ਵੇਟ ਕਰ ਰਹੇ ਸੀਗੇ, ਉਹਨਾਂ ਹੀ ਅੱਜ ਲੋਕਾਂ 'ਚ ਉਤਸ਼ਾਹ ਵਾ, ਇਹ ਦਿਨ ਅਸੀਂ ਵੀ ਵੇਟ ਕਰ ਰਹੇ ਹਾਂ ਕਦੋਂ ਓਫੀਸ਼ਲੀ ਲੈਟਰ ਆਵੇ ਤੇ ਅਸੀਂ ਵੀ ਭੰਗੜੇ ਭੁੰਗੜੇ ਪਾਈਏ। ਤਾਂ ਓਫੀਸ਼ਲੀ ਲੈਟਰ ਦੀ ਜਿਹੜੀ ਵੇਟ ਕੀਤੀ ਜਾ ਰਹੀ ਹੈ, ਦਮਨ ਜਿਹੜੇ ਨੇ ਨਵਜੋਤ ਸਿੰਘ ਸਿੱਧੂ ਦੇ ਕਰੀਬੀ ਕੌਂਸਲਰ ਨੇ ਉਹਨਾਂ ਨਾਲ ਵੀ ਗੱਲ ਕਰਦੇ। ਦਮਨ ਜੀ ਕੀ ਅੱਜ ਫਿਰ ਤੀਸਰਾ ਦਿਨ ਹੋ ਗਿਆ ਲੇਟ, ਦੇਰੀ ਹੋ ਗਈ, ਕੀ ਕਹਿਣਾ ਚਾਹੁੰਦੇ? देर आए दुरुस्त आए, परमात्मा जो करूगा वधिया करूगा और जल्दी खुशखबरी जिहड़ी आ इह आउण वाली आ। मीडिया साथियों नूं वी सारिआं नूं पता आ कि जल्दी इह खुशखबरी आउण वाली आ, पर क्योंकि वर्कर जिहड़े ने कौंसलर साहब आ जाओ तुसीं वी, जिहड़े वर्कर ने ਉਹਨਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਆ। ਅਸੀਂ ਤਾਂ ਕਹਿ ਰਹੇ ਹਾਂ ਵੇਟ ਕਰ ਲਓ, ਅਨਾਊਂਸਮੈਂਟ ਹੁੰਦੀ ਆ ਤਾਂ ਫਿਰ ਹੀ ਜਸ਼ਨ ਮਨਾਵਾਂਗੇ, ਪਰ ਕੌਂਸਲਰ ਔਰ ਜਿੰਨੇ ਵੀ ਵਰਕਰ ਨੇ ਆਮ ਵਰਕਰ ਸਾਰੇ ਉਹ ਕਹਿੰਦੇ ਆ ਵੀ ਬਣ ਗਏ ਬਸ, ਤੁਸੀਂ ਇਹ ਸਾਰੇ ਸਾਥੀ ਆਪਣੇ ਆਪਣੇ ਤੌਰ 'ਤੇ ਇੱਕ ਦੂਜੇ ਦਾ ਮੂੰਹ ਮਿੱਠਾ ਕਰਾ ਰਹੇ ਨੇ ਵੀ ਸਿੱਧੂ ਸਾਹਿਬ ਪ੍ਰਧਾਨ ਬਣ ਗਏ ਨੇ, ਇਹ ਤੈਅ ਅਨਾਊਂਸਮੈਂਟ ਕਿਸੇ ਵੀ ਸਮੇਂ ਹੋ ਸਕਦੀ ਆ। ਵਰਕਰਾਂ 'ਚ ਬਹੁਤ ਉਤਸ਼ਾਹ ਆ, ਜਿਹੜੇ ਵਰਕਰ
ਘਰਾਂ 'ਚ ਮਯੂਸ ਹੋ ਕੇ ਬੈਠੇ ਸੀ ਉਹ ਨਿਕਲੇ ਔਰ ਤੁਸੀਂ ਵੇਖਿਓ ਜਦੋਂ ਅਨਾਊਂਸਮੈਂਟ ਹੋਈ ਇਹਦਾ ਮਾਹੌਲ ਸਾਰੇ ਪੰਜਾਬ 'ਚ ਸਾਰੇ ਹਿੰਦੁਸਤਾਨ 'ਚ ਵੇਖਣ ਨੂੰ ਮਿਲੂਗਾ ਮੈਂ ਤੁਹਾਨੂੰ ਦਿਖਾਉਣਾ ਹੁਣ ਸੋਸ਼ਲ ਮੀਡੀਆ 'ਤੇ ਕੈਨੇਡਾ ਤੋਂ ਆਸਟ੍ਰੇਲੀਆ ਤੋਂ ਲੋਕਾਂ ਦੇ ਆਉਣ ਡਿਆ ਵੀ ਯਾਰ ਜਲਦੀ ਜਲਦੀ ਅਨਾਊਂਸ ਹੋਵੇ ਸਾਨੂੰ ਬੜੀ ਐਕਸਾਈਟਮੈਂਟ ਹੈ ਵੀ ਸਰਦਾਰ ਨਵਜੋਤ ਸਿੰਘ ਸਿੱਧੂ ਪ੍ਰਧਾਨ ਬਣਨ ਔਰ ਪੰਜਾਬ ਜਿਹੜਾ ਕਿ ਅਸੀਂ ਸੋਚਦੇ ਹਾਂ ਗੁਰੂਆਂ ਪੀਰਾਂ ਦੀ ਨਗਰੀ ਆ ਇੱਕ ਖੁਸ਼ਹਾਲ ਪੰਜਾਬ ਹੋਵੇ ਹੱਸਦਾ ਵੱਸਦਾ ਪੰਜਾਬ ਹੋਵੇ ਸਾਡਾ ਸਵੇਰ ਤੋਂ ਹੀ ਜਿਹੜੀਆਂ ਮਠਿਆਈਆਂ ਨੇ ਉਹ ਵੰਡੀਆਂ ਜਾ ਰਹੀਆਂ ਨੇ ਕੱਲ ਵੀ ਇਹੋ ਮਾਹੌਲ ਸੀਗਾ ਤਾਂ ਸਿਰਫ ਇੱਕ ਅਫੀਸ਼ੀਅਲ ਅਨਾਊਂਸਮੈਂਟ ਦੀ ਵੇਟ ਰਹਿ ਗਈ ਹੈ ਵਰਕਰ ਦੇ ਜਿਹੜੇ ਨੇ ਉਹ ਇੱਕ ਵੇਖੋ ਜਿਹੜੀ ਜ਼ਰੂਰੀ ਹੁੰਦਾ ਵਾ ਹਾਈ ਕਮਾਂਡ ਵੱਲੋਂ ਜਦੋਂ ਇੱਕ ਵਾਰੀ ਅਫੀਸ਼ੀਅਲੀ ਅਨਾਊਂਸ ਹੋ ਜੂਗਾ ਤੇ ਉਹ ਖੁਸ਼ੀ ਜਿਹੜੀ ਆ ਹੋਰ ਦੁੱਗਣੀ ਹੋ ਜੂਗੀ ਸੋ ਕਿਉਂਕਿ ਵਰਕਰ ਜਿਹੜੇ ਨੇ ਉਹ ਮੰਨ ਕੇ ਚੱਲ ਰਹੇ ਆ ਵੀ ਤੈਅ ਆ ਸਾਰਾ ਕੁਛ ਤੇ ਉਹ ਖੁਸ਼ੀਆਂ ਜਿਹੜੀਆਂ ਉਹ ਮਨਾ ਰਹੇ ਨੇ ਸੋ ਇਸ ਕਰਕੇ ਹੁਣ ਵਰਕਰ ਖੁਸ਼ ਨੇ ਸਾਡਾ ਅਸੀਂ ਵਰਕਰਾਂ ਦੇ ਨਾਲ ਹੁਣ ਖੁਸ਼ੀਆਂ ਵਿੱਚ ਸ਼ਾਮਿਲ ਹੋਏ ਆ ਇਹਦੇ ਜਿਹੜੇ ਨਵਜੋਤ ਸਿੰਘ ਸਿੱਧੂ ਦੇ ਕੌਂਸਲਰ ਨੇ ਦਮਨਜੀਤ ਸਿੰਘ ਇਹਨਾਂ ਦੇਖੋ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਮੂੰਹ ਮਿੱਠਾ ਜਿਹੜਾ ਕਰਵਾਇਆ ਜਾ ਰਿਹਾ ਹੈ ਕੌਂਸਲਰਾਂ ਵੱਲੋਂ ਲਗਾਤਾਰ ਮਠਿਆਈਆਂ ਜਿਹੜੀਆਂ ਨੇ ਇੱਥੇ ਵੰਡੀਆਂ ਜਾ ਰਹੀਆਂ ਨੇ ਕੌਂਸਲਰ ਹੋਰ ਵੀ ਨੇ ਤਾਂ ਤਮਾਮ ਜਿਹੜੇ ਕੌਂਸਲਰ ਨੇ ਇੱਥੇ ਨਵਜੋਤ ਸਿੰਘ ਸਿੱਧੂ ਦੇ ਹਲਕੇ ਦੇ ਹੋਰ ਸੀਨੀਅਰ ਆਗੂ ਅੰਮ੍ਰਿਤਸਰ ਸ਼ਹਿਰ ਦੇ ਉਹ ਇੱਥੇ ਪਹੁੰਚ ਰਹੇ ਨੇ ਲਗਾਤਾਰ ਇਸੇ ਤਰ੍ਹਾਂ ਹੀ ਜਿਹੜੇ ਨੇ ਮੂੰਹ ਮਿੱਠੇ ਕਰਵਾਏ ਜਾ ਰਹੇ ਨੇ ਖੁਸ਼ੀ ਜਿਹੜੀ ਹੈ ਉਹ ਜ਼ਾਹਿਰ ਕੀਤੀ ਜਾ ਰਹੀ ਹੈ ਕੌਂਸਲਰਾਂ ਦੇ ਨਾਲ ਅਸੀਂ ਗੱਲਬਾਤ ਜਾਰੀ ਰੱਖਾਂਗੇ ਸਰ ਕੀ ਨਾਮ ਹੈ ਜੀ ਮੇਰਾ ਨਾਮ ਹੈ ਕੌਂਸਲਰ ਅਮਰ ਗਿੱਲ ਅਮਰ ਗਿੱਲ ਜੀ ਤੁਸੀਂ ਕੀ ਕਹਿਣਾ ਚਾਹੁੰਦੇ ਕਿੰਨੀ ਕੁ ਖੁਸ਼ੀ ਆ ਵਰਕਰਾਂ ਦੇ ਵਿੱਚ ਭਾਵੇਂ ਕਿ ਥੋੜੀ ਦੇਰੀ ਹੋ ਗਈ ਹੈ ਅਨਾਊਂਸਮੈਂਟ ਦੇ ਵਿੱਚ ਦੇਰੀ ਕੁਝ ਨਹੀਂ ਆ ਜੀ ਅੱਜ ਸਾਰੇ ਪੰਜਾਬ ਦਾ ਜਿਹੜਾ ਜਿੰਨਾ ਵੀ ਸਾਡਾ ਟੇਡਰ ਵਰਕਰ ਸੀ ਸਾਡਾ ਕਾਂਗਰਸ ਦਾ ਉਹ ਇੱਕ ਨਿਰਾਸ਼ ਹੋ ਕੇ ਘਰ ਬੈਠਾ ਸੀ ਜਦੋਂ ਦਾ ਵੀ ਸਰਦਾਰ ਨਵਜੋਤ ਸਿੰਘ ਸਿੱਧੂ ਦਾ ਪਤਾ ਲੱਗਾ ਕਿ ਉਹ ਪ੍ਰਧਾਨ ਬਣ ਰਹੇ ਨੇ ਉਦੋਂ ਦੇ ਹੀ ਲੋਕ ਉਤਸ਼ਾਹ ਹੋ ਕੇ ਲੋਕਾਂ ਕੋਲ ਸਾਂਭਿਆ ਨਹੀਂ ਜਾ ਰਿਹਾ ਚਾਰ ਪੰਜ ਦਿਨ ਤੋਂ ਹੀ ਰੋਜ਼ ਅਸੀਂ ਸਵੇਰੇ ਆ ਜਾਂਦੇ ਹਾਂ ਭੰਗੜੇ ਭੁੰਗੜੇ ਪਾ ਕੇ ਚਲੇ ਜਾਂਦੇ ਹਾਂ ਸਾਨੂੰ ਇਹ ਹੈ ਕਿ ਹਾਈ ਕਮਾਂਡ ਜਲਦੀ ਤੋਂ ਜਲਦੀ ਜਿਹੜਾ ਥੋੜ੍ਹਾ ਜਿਹਾ ਹਾਥੀ ਲੰਘ ਗਿਆ ਪੂਛ ਰਹਿਣ ਵਾਲਾ ਮਤਲਬ ਆ ਜਿਹੜਾ ਥੋੜ੍ਹਾ ਜਿਹਾ ਰਹਿ ਗਿਆ ਸਿਸਟਮ ਉਹਨੂੰ ਵੀ ਕਲੀਅਰ ਕਰ ਦੇਵੇ ਅਤੇ ਅਸੀਂ ਜਿਹੜਾ ਆਪਣਾ ਜਿਹੜੀ ਸਾਡੀ ਜਿਹੜੀ ਖੁਸ਼ੀ ਜਿਹੜੀ ਉਹਨੂੰ ਅਸੀਂ ਦੁੱਗਣੀ ਕਰ ਸਕੀਏ ਤੁਸੀਂ ਤੇ ਤੁਹਾਨੂੰ ਤੇ ਯਕੀਨ ਹੈ ਨਾ ਤੁਹਾਡੇ ਹਿਸਾਬ ਨਾਲ ਤੇ ਐਲਾਨ ਹੋ ਗਿਆ ਤੁਹਾਨੂੰ ਤੇ ਐਲਾਨ ਦੀ ਜ਼ਰੂਰਤ ਕੋਈ ਨਹੀਂ 100 ਦੇ ਵਿੱਚੋਂ 200% ਐਲਾਨ ਹੋ ਚੁੱਕਾ ਜੀ ਸਾਰਾ ਕੁਝ ਕਲੀਅਰ ਆ ਜੀ ਜਸਟ ਵੱਧ ਤੋਂ ਵੱਧ ਜ਼ਿਆਦਾ ਨਹੀਂ ਤੇ ਲਾ ਲਓ ਅੱਧਾ ਘੰਟਾ ਜਾਂ 1 ਘੰਟਾ ਹੋ ਗਿਆ ਜੀ ਵਰਕਰਾਂ ਦੇ ਜਿਹੜੇ ਸ਼ਹਿਰ ਦੇ ਜਿਹੜੇ ਜਿਵੇਂ ਦਮਨ ਜੀ ਨੇ ਵੀ ਕਿਹਾ ਮਾਯੂਸ ਵੀ ਬੈਠੇ ਸੀਗੇ ਕੁਝ ਕਾਂਗਰਸੀ ਕਾਰਕੁਨ ਜਿਹੜੇ ਨੇ ਹੁਣ ਇਸ ਦੇ ਨਾਲ ਜਿਹੜੇ ਨੇ ਖੁਸ਼ ਹੋ ਕੇ ਜਿਹੜੇ ਨਿਕਲੇ ਨੇ ਨਹੀਂ ਕਹਿਣ ਦਾ ਮਤਲਬ ਕਿ ਕਾਂਗਰਸ ਦਾ ਕੌਂਸਲਰ ਨਹੀਂ ਸੀ ਕਾਰਕੁਨ ਜੋ ਕੁਝ ਜਿਹੜਾ ਸਾਡਾ ਵਰਕਰ ਸੀ ਜੋ ਥੋੜੀ ਬਹੁਤੀ ਸੁਣਵਾਈ ਨਹੀਂ ਸੀ ਕਿਸੇ ਪਾਸੇ ਹੁੰਦੀ ਉਹ ਥੋੜੇ ਬਹੁਤੇ ਨਿਰਾਸ਼ ਹੋ ਕੇ ਘਰਾਂ 'ਚ ਬੈਠੇ ਸੀ ਪਰ ਜਦੋਂ ਦਾ ਵੀ ਪਤਾ ਲੱਗਾ ਕਿ ਸਰਦਾਰ ਨਵਜੋਤ ਸਿੰਘ ਸਿੱਧੂ ਆਪਣੇ ਇਹ ਪੰਜਾਬ ਦੀ ਕਮਾਂਡ ਸਾਂਭ ਲਏ ਨੇ ਤੇ ਤਕੜੇ ਹੋ ਕੇ ਨਿਕਲ ਆਏ ਨੇ ਤੁਸੀਂ ਦੇਖਿਓ 2-5 ਦਿਨਾਂ ਦੇ ਵਿੱਚ ਹੀ ਕਾਂਗਰਸ ਕਿੱਥੇ ਦੀ ਕਿੱਥੇ ਲੈ ਕੇ ਜਾਂਦੀ ਹੈ ਸਰ ਅਮਰ ਜੀ ਆਖਰੀ ਸਵਾਲ ਇਹ ਕਿ ਤੁਸੀਂ ਸਾਰੇ ਟੀਮ ਨਵਜੋਤ ਸਿੰਘ ਸਿੱਧੂ ਦੇ ਕਰੀਬੀ ਮੰਨੇ ਜਾਂਦੇ ਹੋ ਸਾਰੇ ਤਾਂ ਤਿਆਰੀਆਂ ਅੰਦਰ ਕਰ ਲਈਆਂ ਨੇ ਨਵਜੋਤ ਸਿੰਘ ਸਿੱਧੂ ਜਿਹੜੇ ਇੱਥੇ ਅੰਮ੍ਰਿਤਸਰ ਨਤਮਸਤਕ ਹੋਣਗੇ ਦਰਬਾਰ ਸਾਹਿਬ ਦੁਰਗਿਆਣਾ ਮੰਦਿਰ ਜੀ ਸਾਡੀ ਤੇ ਬੜੇ ਚਿਰ ਦੀ ਤਿਆਰੀ ਆ ਜੀ ਅਸੀਂ ਤੇ ਪਿਛਲੇ 2-3 ਦਿਨਾਂ ਦੀ ਫੁੱਲ ਫਲੈਸ਼ ਤਿਆਰੀ ਕਰਕੇ ਬੈਠੀ ਆ ਬਸ ਸਾਨੂੰ ਤੇ ਬੌਸ ਦਾ ਇੱਕ ਫੋਨ ਦਾ ਆਉਣਾ ਕਿ ਬਸ ਹੋ ਗਿਆ ਤੇ ਸਮਝੋ ਤਿਆਰੀ ਸਮਝੋ ਸਾਡੀ ਫੁੱਲ ਫਲੈਸ਼ ਤਿਆਰੀ ਆ ਜੀ ਇਹੋ ਜਿਹਾ ਹੰਗਾਮਾ ਕਰਾਂਗੇ ਕਿ ਜਿਹੜਾ ਅੱਜ ਤੱਕ ਸ਼ਹਿਰ ਦੇ ਵਿੱਚ ਨਹੀਂ ਹੋਇਆ ਹੋਵੇਗਾ ਸਰ ਜੀ ਤਾਂ ਇਹ ਸਾਰੇ ਨਵਜੋਤ ਸਿੰਘ ਸਿੱਧੂ ਦੀ ਟੀਮ ਨਵਜੋਤ ਸਿੰਘ ਸਿੱਧੂ ਦੇ ਹੋਲੀ ਸਿਟੀ ਵਾਲੇ ਘਰ ਦੇ ਵਿੱਚ ਲਗਾਤਾਰ ਨਵਜੋਤ ਸਿੰਘ ਸਿੱਧੂ ਦੇ ਹੱਕ ਦੇ ਵਿੱਚ ਨਾਅਰੇਬਾਜ਼ੀ ਜਿਹੜੀ ਆ ਹੋ ਰਹੀ ਹੈ ਸਵੇਰ ਤੋਂ ਹੀ ਭਾਵੇਂ ਅੱਤ ਦੀ ਗਰਮੀ ਸੀ ਪਰ ਨਵਜੋਤ ਸਿੰਘ ਸਿੱਧੂ ਦੇ ਜਿਹੜੇ ਸਮਰਥਕ ਸੀ ਉਹ ਲਗਾਤਾਰ ਨਵਜੋਤ ਸਿੰਘ ਸਿੱਧੂ ਦੇ ਘਰ ਪਹੁੰਚ ਰਹੇ ਨੇ ਇੱਥੇ ਜਿਹੜੀਆਂ ਖੁਸ਼ੀਆਂ ਨੇ ਉਹ ਖੁਸ਼ੀ ਜ਼ਾਹਿਰ ਕੀਤੀ ਜਾ ਰਹੀ ਹੈ ਤੇ ਮਠਿਆਈ ਜਿਹੜੀ ਹੈ ਉਹ ਬਾਰ ਬਾਰ ਜਿਹੜੀ ਮਠਿਆਈ ਵੰਡੀ ਜਾ ਰਹੀ ਹੈ ਅਗਲੇ ਜਿਹੜਾ ਨਵਜੋਤ ਸਿੰਘ ਸਿੱਧੂ ਅੰਮ੍ਰਿਤਸਰ ਆਉਣਗੇ ਉਹਨਾਂ ਦਾ ਅੰਮ੍ਰਿਤਸਰ ਦੇ ਵਿੱਚ ਸ਼ਾਨਦਾਰ ਸਵਾਗਤ ਜਿਹੜਾ ਕਾਂਗਰਸੀ ਵਰਕਰਾਂ ਵੱਲੋਂ ਕੀਤਾ ਜਾਏਗਾ ਕੈਮਰਾ ਪਰਸਨ ਸਿਕੰਦਰ ਦੇ ਨਾਲ ਗਗਨਦੀਪ ਸ਼ਰਮਾ ABP ਸਾਂਝਾ ਅੰਮ੍ਰਿਤਸਰ ਦੱਸੋ ਮੇਰਾ ਨਾਂ ਜੀ ਰਜਿੰਦਰ ਸਿੰਘ ਸੈਣੀ ਆ ਕੌਂਸਲਰ ਵਾਰਡ ਨੰਬਰ 24 ਜੀ ਸੈਣੀ ਸਾਹਿਬ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਨਵਜੋਤ ਸਿੰਘ ਸਿੱਧੂ ਦਾ ਐਲਾਨ ਅੱਜ ਤੀਸਰਾ ਚੌਥਾ ਦਿਨ ਹੋ ਗਿਆ ਰੋਜ਼ ਵਰਕਰਾਂ ਨੂੰ ਕਾਫੀ ਇੰਤਜ਼ਾਰ ਥੋੜਾ ਲੰਬਾ ਨਹੀਂ ਹੋ ਗਿਆ ਵੇਖੋ ਜੀ ਕਹਿੰਦੇ ਨਾ ਸਬਰ ਦਾ ਫਲ ਮਿੱਠਾ ਹੁੰਦਾ ਤੇ ਸਾਡੇ ਵਾਸਤੇ ਸਬਰ ਦਾ ਫਲ ਬਹੁਤ ਜ਼ਿਆਦਾ ਮਿੱਠਾ ਹੋਇਆ ਪੂਰੇ ਪੰਜਾਬ ਵਾਸਤੇ ਮਿੱਠਾ ਹੋਇਆ ਤਾਂ ਕਿਉਂਕਿ ਨਵਜੋਤ ਸਿੰਘ ਸਿੱਧੂ ਨੂੰ ਪ੍ਰਧਾਨਗੀ ਮਿਲ ਗਈ ਆ ਉਹਨਾਂ ਦੇ ਨੇਤ੍ਰਤਵ ਦੇ ਹੇਠ ਹੁਣ ਕਾਂਗਰਸ ਪਾਰਟੀ ਅੱਗੇ ਨਾਲੋਂ ਜ਼ਿਆਦਾ ਗਰੋ ਕਰੂਗੀ
ਵਰਕਰ ਛੱਡੋ ਜੀ, ਪੂਰੇ ਸ਼ਹਿਰ ਵੇਖੋ ਤੁਸੀਂ, ਭਾਜੀ ਦੇ ਬੋਰਡਾਂ ਨਾਲ ਭਰਿਆ ਪਿਆ ਹੈ ਸ਼ਹਿਰ। ਭਾਵੇਂ ਪ੍ਰਧਾਨਗੀ ਅਜੇ ਲੇਟ ਅਨਾਊਂਸ ਹੋਈ ਹੈ, ਪਰ ਪਤਾ ਲੱਗਦਾ ਵੀ ਸਰਦਾਰ ਨਵਜੋਤ ਸਿੰਘ ਸਿੱਧੂ ਦਾ ਵਿਆਹ ਵਾਲਾ ਮਾਹੌਲ ਆ ਜੀ ਪੂਰੇ ਅੰਮ੍ਰਿਤਸਰ ਦੇ ਵਿੱਚ। ਬਿਲਕੁਲ ਅਜਿਹਾ ਮਾਹੌਲ ਲਗਾਤਾਰ ਦਿਖੇਗਾ ਜੋ ਨਵਜੋਤ ਸਿੰਘ ਸਿੱਧੂ ਜਿਹੜੇ ਅੰਮ੍ਰਿਤਸਰ ਆਉਣਗੇ ਨਤਮਸਤਕ ਹੋਣ ਦਰਬਾਰ। ਬਿਲਕੁਲ ਜੀ ਬਿਲਕੁਲ, ਪੂਰੇ ਲੋਕੀ ਉਹ ਮੁਮਾ ਕੇ ਪਹੁੰਚਣਗੇ ਜੀ। ਅਸੀਂ ਸਾਰੇ ਹਲਕੇ ਆਪਣੀਆਂ ਵਾਰਡਾਂ ਦੇ ਪੂਰੇ ਪੂਰੇ ਜਿੰਨੇ ਵੀ ਨੁਮਾਇੰਦੇ ਸਾਰੇ ਲੈ ਕੇ ਜਾਵਾਂਗੇ।